हाँ जी की हाल चाल सत श्री अकाल वेलकम बैक टू अनदर ब्लॉग। अज का ब्लॉग जो होने वाला अपना हाउस टूर के उत्ते मगर थोड़ा घर दिखा होना है। ये अपने वाले घर है तो अब थोड़ा अपने हाउस टूर दिखाना। इस वीडियो में थोड़ा एक नहीं दो हाउस टूर देखने मिलोगे, दो क्यों देखने मिलोगे तो वीडियो देखते रहो, थोड़ा एंड तक पता लग जूगा। तो दूजा हाउस टूर भी वीडियो के बच्चे ही मिलना। घर देख रहे हो आला ये अपना हाउस है तो आप अज इधर हाउस टूर करा। अच्छ संडे आते अच्छ हवा बड़ी चल रही है, अच्छ मौसम बड़ा घेंट हो गया क्योंकि अज की टैंपरेचर ही माइनस कहता बहुत प्लस जी 15-15 से चढ़ गया। जेने कि अचानक ही मतलब कल सी माइनस 7-8 तो एक दिन के बच्चे टैंपरेचर में फर्क पै जाता। तो मैं थोड़ा दिखाना है जी आला है जी अपना घर आला। तो आ दो गड्डिया खड़िया भरावें दी आ मूहरे थोड़ा जहा मतलब कि पार्क कह सकते कुछ भी जो भी है। तो आ स्नो पई हुई थी, स्नो पिघल गई है। तो आ ड्राइवे आ ड्राइवे दिखा देना, ड्राइवे मतलब है ना जिथे अपन गड्डिया गुड्डिया खड़ाने की जगह होंगी आ। तो इतों तो लैके उरे तक अपना ड्राइवे आ। तो इदा का कुछ बहरों व्यू आ घर का ठीक है जी। तो हम मैं थोड़ा अंदर हो जाके दिखाना भी अंदर तो कि लगता घर। पहला इतों एंटर इधर बैठा आलम चलिया काम से है, काम तो चलें कि घूम चले अज संडे हैं ठीक है जी। एंटर होंगे सारे है जी घर दे कहें क्लोजेट हाँ बूट वाट रखने बूट वाट खोल दें। तो इतने जी अपनी जैकेट्स वगैरह जो आप बहर तो आ रहे हैं ठीक है ओके चंगा। तो आ जी जैकेट वगैरह उ खोल दें। तो आ उपर थोड़े जहा जो भी पालश पूलश वाला समान रखा वो तो आ जी मैं। तो इतो एंटर होंगे सारे आ मतलब कि एंट्रेंस आ। तो इधर सामने ही किचन ठीक है जी आ किचन आ जी किचन का दाला दूला रखने वाला समान आ जो भी आ भांडे भूडे पे आ विंडो आ। तो उरे आ भी भांडे पे आ भी समान है ना आ पे जी माइक्रोवेव तो उपर भी खाना जी आई आ ठीक है। उपर लाइट लगी आ है जी अपना वो चुल्हा कह दी आप इंडक्शन वाला है ना। पेपर टावल पे आ तो आ भी खाने जी इदा खोलते हैं बिच दाल मसाले चाह पत्ती जी पे आगी जी फ्रिज ठीक है जी इदा की कुछ हैगी फ्रिज जी। तो इधर किचन मतलब आप उतो एंटर करते हैं तो इतने किचन आ किचन तो बाद ही उरे है जी डाइनिंग टेबल जहा। तो थोड़ा बहुत थोड़ा गंदा जहा लग सकता क्योंकि नॉर्मल इदा ही रहा है क्योंकि हजे सफाई करनी सी ता करके। तो आगे जी डाइनिंग टेबल चार कुर्सियां पी उ मतलब रोटी रूटी खाने। तो आगा जी कमरा सच दरवाजा जोड़ा जी आला ये बेसमेंट में जाता है जी। बेसमेंट में असं खोलते नहीं क्योंकि उत्थे थले मुंडे होर रहिंदे तो अपना उन्होंने कोई है ना मतलब कि इन्नी बोलचाल जी है ना कि कह दी आप डिस्टर्ब नहीं करना उन्होंने। तो इधरों जो आप एंटर होंने इधरों किचन तो बाद इतों एक दरवाजा निकलता है ठीक है जी। आ दरवाजा जी ये है जी अपना ड्रॉइंग रूम वगैरह कह सकते हैं ठीक है जी। काफ़ी बड़ा है आ हैगा जी जिम का थोड़ा जहा समान आ टेबल जहा इतने थोड़े डंबल जे पे आ जो मतलब किसी ने एक्सरसाइज वगैरह लानी हो ना। तो आ टीवी पे जो किसी ने टीवी देखना पे कोई देखता सी गाने गुने सुनता सी पुराने पुराने है। तो आई जिस तो बाद कुर्सी जी आ ठीक है आ कुर्सी आ देखो इधरों आ जाता जी ये दरवाजा मतलब कि जो आप एंटर करते हैं उदो इतों भी एंटर कर सकते हैं उधरों किचन वाली साइड तो भी तो इधरों भी। तो आ कुर्सी रखी है जी ये बह के मतलब बूट बाट चेंज कर चप्पा चुप्पा तो आने मैं दिखाता सी क्लोजेट जहा। तो उस तो बाद जी आप जो एंटर करते सामने अपने कनेडा का झंडा जोड़ा कि थोड़ा इतने खरे घर के नॉर्मली मिलने देखने मिल जू है ना। तो आ है बैठन है ना वधिया जे कोई मतलब किसी घर है ना किसी ने मतलब कि वह कोई फ्रेंड फ्रुंड आने तो वधिया बैठन खुली जगह आ। तो अगे है जी एक बैड इतने कोई नहीं पैंदा है बट जे कोई थोड़ा फ्रेंड वगैरह आ जाए है ना पाने जगह ना हो इतने आप पा दी इतने इदा उपरों कुछ व्यू जहा आ। तो आ बाबा जी की फोटो लगी आ। तो इधर आ लाइटा जी भी लाइया हुई एल ई डी वाली
ਅਤੇ ਰਾਤ ਨੂੰ ਬੜੀ ਵਧੀਆ ਲੱਗਦੀਆਂ ਹੁੰਦੀਆਂ। ਅਤੇ ਇਹ ਮੈਂ ਤੁਹਾਨੂੰ ਦਿਖਾ ਦੂੰਗਾ, ਥੋੜ੍ਹਾ ਜਿਹਾ ਵਿਊ ਪਾ ਦੂੰਗਾ ਵਿੱਚ, ਠੀਕ ਹੈ ਜੀ। ਇੱਦਾਂ ਡਰਾਇੰਗ ਰੂਮ ਇੱਦਾਂ ਲੱਗ ਰਿਹਾ, ਅਤੇ ਡਰਾਇੰਗ ਰੂਮ ਤੋਂ ਬਾਅਦ ਆਹ ਛੋਟੀ ਫਰਿੱਜ ਪਈ ਆ ਉਰੇ, ਛੋਟੀ ਫਰਿੱਜ। ਅਤੇ ਆਹ ਹੈਗਾ ਜੀ ਲੌਂਡਰੀ ਰੂਮ, ਇੱਥੇ ਮਤਲਬ ਕਿ ਐਕਸਟਰਾ ਸਮਾਨ ਜੋ ਜੋ ਵੀ ਵਾਸ਼ਿੰਗ ਮਸ਼ੀਨ ਆ, ਸਾਈਕਲ ਵਗੈਰਾ ਖੜ੍ਹੇ ਆ, ਤੁਸੀਂ ਦੇਖ ਸਕਦੇ ਹੋ। ਆਹ ਜੀ ਵਾਸ਼ਿੰਗ ਮਸ਼ੀਨ ਆ, ਇਹ 'ਚ ਕੱਪੜੇ ਕੁੱਪੜੇ ਧੋਈ ਦੇ ਆ। ਅਤੇ ਆਹ ਹੈਗਾ ਜੀ ਡਰਾਇਰ, ਇਹ 'ਚ ਡਰਾਈ ਮਤਲਬ ਕੱਪੜੇ ਸੁਕਾਈ ਦੇ ਆ। ਆਹ ਸਾਈਕਲ ਖੜ੍ਹੀ ਆ ਕਿਸੇ ਭਰਾ ਦੀ, ਮਤਲਬ ਕਿ ਉਬਰ ਵਗੈਰਾ ਉਬਰ ਈਟ ਵਗੈਰਾ ਕਰਨੇ ਰੱਖੀ ਹੋਈ ਆ। ਆਹ ਮੈਨੂੰ ਲੱਗਦਾ ਕੋਈ ਗਾਰਬੇਜ ਵਗੈਰਾ, ਜਾਂ ਗਾਰਬੇਜ ਤਾਂ ਨਹੀਂ ਹੈਗਾ, ਕੋਈ ਫਾਲਤੂ ਕੱਪੜੇ ਕੁੱਪੜੇ ਪਏ ਹੋਣੇ ਆ। ਅਤੇ ਇੱਥੇ ਇੱਕ ਗੱਦਾ ਪਿਆ ਆ, ਠੀਕ ਹੈ ਜੀ। ਆਹ ਸਮਾਨ ਸਮੂਨ ਫਾਲਤੂ ਪਿਆ, ਅਤੇ ਇਹਦੇ ਮਗਰ ਵਾਲਾ ਮੈਂ ਤੁਹਾਨੂੰ, ਆਹ ਵੀ ਥੋੜ੍ਹਾ ਰੈਕ ਜਿਹਾ ਪਿਆ ਆ, ਇੱਥੇ ਪੋਚੇ ਪੂਚੇ ਪਏ ਆ, ਜੋ ਮਤਲਬ ਸਫਾਈ ਸਫੂਈ ਵਾਲਾ ਸਮਾਨ ਪਿਆ, ਅਤੇ ਐਕਸਟਰਾ ਬੂਟ ਜਿਹੜੇ ਪਏ, ਹੈ ਨਾ। ਅਤੇ ਇਸ ਤੋਂ ਬਾਅਦ ਆਹ ਦਰਵਾਜ਼ੇ ਤੋਂ ਮਗਰ ਹੈਗਾ ਜੀ ਆਪਣਾ, ਉਹ ਪਾਰਕ ਜੀ ਜਾਂ ਫਿਰ ਲੌਂਗ ਜਿਹਾ ਕਹਿ ਦਈਏ, ਖੁੱਲ੍ਹ ਜਾ, ਕਿੱਦਾਂ ਖੁੱਲ੍ਹਣਾ, ਹਾਂ ਹੁਣ ਖੁੱਲ੍ਹੋ। ਅਤੇ ਇਸ ਤੋਂ ਬਾਅਦ ਜੀ ਇੱਥੇ ਆ ਪਿੱਛੇ ਘਰ ਦਾ ਬੈਕਯਾਰਡ, ਠੀਕ ਹੈ ਜੀ। ਅਤੇ ਇੱਥੇ ਤਾਂ ਮੈਂ ਪਹਿਲੀ ਵਾਰ ਹੀ ਆਇਆ, ਮੈਂ ਵੀ ਤੁਹਾਡੇ ਨਾਲ ਹੀ ਆਇਆ, ਕਿਉਂਕਿ ਪਹਿਲਾਂ ਬਹੁਤ ਸਨੋਹ ਸੀ, ਸਨੋਹ ਕਰਕੇ ਆ ਨਹੀਂ ਹੁੰਦਾ ਸੀ, ਪਰ ਮੈਂ ਅੱਜ ਆਇਆ ਜੀ। ਅਤੇ ਇੱਦਾਂ ਦਾ ਕੁਛ ਵਿਊ, ਓ ਪੱਲੇ ਘੈਂਟ, ਅਤੇ ਇੱਦਾਂ ਦਾ ਕੁਛ ਵਿਊ ਆ ਜੀ ਇੱਥੇ ਦਾ ਬੈਕਯਾਰਡ ਦਾ, ਅਤੇ ਘੈਂਟ ਆ ਵੈਸੇ ਓਵਰਆਲ। ਆਹ ਮਗਰ ਤੋਂ ਘਰ ਜ਼ਰੂਰੀ ਹੈ ਨਾ। ਇੱਕ ਉਰੇ ਦਰਖਤ ਜਿਹਾ ਵੀ ਆ ਵਧੀਆ, ਮਤਲਬ ਜਦੋਂ ਪੱਤੇ ਗਿਆ ਉਦੋਂ ਉਦੋਂ ਵਾਲੇ ਘੈਂਟ ਲੱਗਦਾ ਹੋਊਗਾ, ਹੈ ਨਾ। ਆਹ ਗੁਆਂਢੀਆਂ ਦਾ ਘਰ, ਆਹ ਮਗਰ ਸਕੂਲ, ਆਹ ਵਾਲੀ ਬਿਲਡਿੰਗ ਤੋਂ ਸਕੂਲ ਵੀ ਆ ਜੀ ਇਹ। ਅਤੇ ਉਸ ਤੋਂ ਬਾਅਦ ਵਾਲੀ ਘੈਂਟ, ਦਿਨ ਬੜਾ ਘੈਂਟ ਅੱਜ, ਠੀਕ ਹੈ ਜੀ। ਆਹ ਮੈਨੂੰ ਲੱਗਦਾ ਇਹਨਾਂ ਨੇ ਕੁੱਤਾ ਰੱਖਿਆ ਇਹਦੇ ਵਿੱਚ ਸ਼ਾਇਦ, ਹੈ ਨਾ। ਅਤੇ ਇੱਧਰੋਂ ਕੁਛ ਆ ਇੱਦਾਂ ਦਾ ਵਿਊ ਘਰ ਦਾ। ਅਤੇ ਅੱਗੇ ਹੁਣ ਮੈਂ ਤੁਹਾਨੂੰ ਕਮਰੇ ਵੀ ਦਿਖਾ ਦਿੰਦਾ, ਆਪਾਂ ਹੁਣ ਫਿਰ ਕਮਰਿਆਂ ਵੱਲ ਚੱਲਦੇ ਹਾਂ ਜੀ। ਖਰਾਬ ਜਿਹਾ ਲੱਗਦਾ ਮੈਨੂੰ, ਚੰਗੀ ਤਰ੍ਹਾਂ ਲੋਕ ਕਰਦੀ ਆ ਨਾ, ਕਿਤੇ ਹਵਾ ਹੂਆ ਜੀ ਆ ਜਾਂਦੀ ਹੈ, ਠੀਕ ਆ। ਫਿਰ ਆਪਾਂ ਆ ਗਏ ਜੀ ਡਰਾਇੰਗ ਰੂਮ ਦੇ ਵਿੱਚ, ਆਹ ਹੈਗਾ ਡਰਾਇੰਗ ਰੂਮ ਵਾਲਾ ਏਰੀਆ, ਡਰਾਇੰਗ ਰੂਮ। ਅਤੇ ਉਸ ਤੋਂ ਬਾਅਦ ਡਾਇਨਿੰਗ ਟੇਬਲ ਵਾਲਾ ਤੁਸੀਂ ਦੇਖ ਲਿਆ ਪਹਿਲਾਂ ਹੀ, ਉਸ ਤੋਂ ਬਾਅਦ ਆਹ ਕਮਰਾ ਜਾਂਦਾ ਜੀ, ਆਹ ਪੌੜੀਆਂ ਲੈ ਕੇ ਜਾਂਦੀਆਂ ਆਪਾਂ ਨੂੰ ਉੱਪਰ ਨੂੰ, ਥੋੜ੍ਹਾ ਜਿਹਾ ਚਾਰ ਪੰਜ ਪੌੜੀਆਂ, 1, 2, 3, 4, 5। ਇਹ ਥੋੜ੍ਹਾ ਤੁਹਾਨੂੰ ਘਰ ਪੁਰਾਣਾ ਜਿਹਾ ਲੱਗ ਸਕਦਾ, ਕਿਉਂਕਿ ਇਹ ਘਰ ਬਹੁਤ ਹੀ ਜ਼ਿਆਦਾ ਪੁਰਾਣਾ, ਮੈਨੂੰ ਲੱਗਦਾ 1980s ਦੇ ਟਾਈਮ ਦਾ ਬਣਿਆ ਹੋਇਆ, ਤਾਂ ਕਰਕੇ ਥੋੜ੍ਹਾ ਪੁਰਾਣਾ। ਘਰ ਸਾਰੀ ਇਹ ਲੱਕੜੀ ਦੇ ਆ, ਕਹਿਣ ਦੇ ਵਿੱਚ ਮਤਲਬ ਕਿ ਮੋਸਟ ਆਫ ਦਾ ਘਰ ਜਿਹੜੇ ਹੁੰਦੇ ਆ ਲੱਕੜੀ ਦੇ ਹੀ ਹੁੰਦੇ ਆ। ਅਤੇ ਹੁਣ ਤੁਹਾਨੂੰ ਦਿਖਾਉਣਾ ਜੀ ਇੱਥੇ ਵਾਸ਼ਰੂਮ ਆ ਜੀ, ਇਸ ਤੋਂ ਬਾਅਦ ਵਾਸ਼ਰੂਮ ਆ, ਇੱਦਾਂ ਦਾ ਕੁਛ ਵਾਸ਼ਰੂਮ ਆ, ਠੀਕ ਹੈ ਜੀ। ਆਹ ਡਰਾਇਰ ਡਰੂਰ ਪਏ ਆ ਵਾਲ ਵੂਲ ਸੁਕਾਉਣ ਨੂੰ, ਆਹ ਬਰੱਸ਼ ਪਏ ਆ, ਆਹ ਵਾਸ਼ ਬੇਸਿਨ ਆ। ਆਹ ਜੀ ਮੈਂ ਆ ਗਿਆ ਫਿਰ, ਠੀਕ ਹੈ। ਅਤੇ ਆਹ ਜੀ ਗਾਰਬੇਜ ਵਗੈਰਾ ਜੋ ਵੀ ਆ, ਠੀਕ ਹੈ। ਆਹ ਸ਼ਾਵਰ ਆ ਜੀ, ਸਟੈਂਡਿੰਗ ਸ਼ਾਵਰ, ਮਤਲਬ ਕਿ ਹੈ ਨਾ ਨਹਾਉਣਾ, ਮਤਲਬ ਕਿ ਜੇ ਇੱਥੇ ਖੜ੍ਹ ਕੇ ਨਹਾਉਣਾ ਮੈਨੂੰ ਤਾਂ ਆਖਦਾ ਹੈ। ਬਾਥ ਟੱਬ ਵੀ ਆ ਜੀ, ਬਾਥ ਟੱਬ 'ਚ ਤਾਂ ਕੋਈ ਵੀ ਨਹੀਂ ਬਹਿੰਦਾ ਹੁੰਦਾ, ਮੈਂ ਆਪ ਨੇ ਅੱਜ ਤੱਕ ਨਹਾਤਾ। ਅਤੇ ਆਹ ਜਾਦੂ ਵਾਲੀ ਜਿਹੜਾ ਜਾਦੂ ਹੁੰਦਾ ਇੱਥੇ। ਅਤੇ ਉਸ ਤੋਂ ਬਾਅਦ ਜੀ ਅੱਗੇ ਹੁਣ ਮੈਂ ਤੁਹਾਨੂੰ ਲੈ ਜਾਂਦਾ ਆਪਣੇ ਰੂਮ ਦੇ ਵਿੱਚ। ਆਹ ਜੀ ਤੁਹਾਨੂੰ ਦਿਖਾ ਦਿੰਦਾ, ਇਹ ਹੈਗਾ ਜੀ ਰੂਮ ਟੈਂਪਰੇਚਰ ਸੈੱਟ ਕਰਨੇ ਦਾ, ਜੇ ਮਤਲਬ ਕਿ ਜਦੋਂ ਹੈ ਨਾ ਘਰ ਦੇ ਵਿੱਚ ਜੋ ਕੋਈ ਵੀ ਜਦੋਂ ਮਤਲਬ ਟੈਂਪਰੇਚਰ ਦੇ ਹਿਸਾਬ ਨਾਲ ਆਪਾਂ ਟੈਂਪਰੇਚਰ ਸੈੱਟ ਕਰ ਸਕਦੇ ਹਾਂ। ਜੇ ਮੰਨ ਲਓ ਤੁਹਾਨੂੰ ਠੰਡ ਲੱਗਦੀ ਤਾਂ ਟੈਂਪਰੇਚਰ ਵਧਾ ਦਿਉ, ਸਾਰੇ ਘਰ ਦਾ ਟੈਂਪਰੇਚਰ ਉੱਦਾਂ ਹੀ ਵੱਧਜੂਗਾ। ਜੇ ਗਰਮੀ ਲੱਗਦੀ ਹੈ ਟੈਂਪਰੇਚਰ ਆਪਾਂ ਘਟਾ ਵੀ ਸਕਦੇ ਹਾਂ, ਠੀਕ ਹੈ ਜੀ। ਉਰੇ ਘਰ ਦੇ ਮਤਲਬ ਤੁਹਾਨੂੰ ਮੈਂ ਦਿਖਾ ਦਿੰਦਾ, ਜਿਵੇਂ ਆਹ ਆ, ਆਹ ਇੱਥੋਂ ਵੀ ਆਪਾਂ ਨੂੰ ਗਰਮ ਹਵਾ ਅੰਦਰ ਆਉਂਦੀ ਆ। ਇੱਥੇ ਮਤਲਬ ਹਰੇਕ ਜਗ੍ਹਾ ਦੇ ਨਾ ਘਰ ਦੇ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਉੱਤੇ ਨਾ ਉਹ ਲੱਗੇ ਹੁੰਦੇ ਆ ਵੈਂਟੀਲੇਸ਼ਨ, ਜਿਹਾ ਉੱਥੋਂ ਹਵਾ ਗਰਮ ਆ ਜਾਂਦੀ ਆ। ਮਤਲਬ ਸਾਰੇ ਘਰ ਦਾ ਇੱਕ ਸੈਂਟਰਲ ਸਿਸਟਮ ਆ, ਉਹਦੇ ਉੱਥੋਂ ਹੀਟ ਆਪਾਂ ਨੂੰ ਆਉਂਦੀ ਆ, ਠੀਕ ਹੈ ਜੀ। ਆਹ 3 ਰੂਮ ਆ, ਆਹ ਵੀ ਇੱਕ ਆ ਰੂਮ ਆ ਜੀ, ਇੱਕ ਸਾਹਮਣੇ ਆ, ਇੱਕ ਆਇਆ, ਆਹ ਜੀ ਆਪਣਾ ਰੂਮ ਆ, ਤੁਹਾਨੂੰ ਆਪਣਾ ਰੂਮ ਦਿਖਾ ਰਿਹਾ। ਆਹ ਜੀ ਹੈਗਾ ਆਲਮ ਦਾ ਬੈੱਡ, ਮਤਲਬ ਕਿ ਜਿਹੜਾ ਮੁੰਡਾ ਮੇਰੇ ਨਾਲ ਮਤਲਬ ਕਿ ਜਿਹੜਾ ਤੁਸੀਂ ਹੁਣ ਦੇਖਿਆ ਹੋਣਾ ਬਾਹਰ, ਠੀਕ ਹੈ। ਆਹ ਹੈਗਾ ਜੀ ਮੇਰਾ ਬੈੱਡ, ਠੀਕ ਹੈ ਜੀ। ਅਤੇ ਇੱਦਾਂ ਦਾ ਕੁਛ ਅੰਦਰੋਂ ਆ, ਪਰਪਲ ਕਲਰ ਦਾ ਜੋ ਵੀ ਆ, ਚਲੋ ਇਹੀ ਆ। ਅਤੇ ਆਹ ਪਾਣੀ ਰੱਖਿਆ ਹੋਇਆ ਆਲਮ ਇਹਨੇ ਆ ਕੇ, ਆਹ ਕੱਪੜੇ, ਆਹ ਬਾਸਕਿਟ ਜੀ ਆ, ਮਤਲਬ ਧੋਣੇ ਵਾਲੇ ਕੱਪੜੇ ਇਹਦੇ ਵਿੱਚ ਸੁੱਟ ਦਿੰਦੇ ਆ। ਅਤੇ ਆਹ ਆਲਮ ਦੀ ਟੇਚੀ ਆ, ਆ ਮੂਹਰੇ ਉਹ ਹੀ ਆ, ਕੀ ਕਹਿੰਦੇ ਆ ਉਹਨੂੰ,
ਕੀ ਕਹਿੰਦੇ ਕਲੋਜ਼ਟ, ਹਾਂਜੀ ਕਲੋਜ਼ਟ ਆ, ਆਹ ਥੋੜ੍ਹਾ ਜਿਹਾ ਡਰੋਅਰ ਜਿਹਾ ਆ, ਇਹਦੇ ਵਿੱਚ ਡਰੋਅਰ 'ਚ ਜੋ ਵੀ ਸਮਾਨ ਸਮੂਨ ਰੱਖਣਾ ਹੋਵੇ, ਹੈ ਨਾ, ਆਹ ਵੀ ਆਲਮ ਦੀ ਕੋਟੀ ਆ, ਮਤਲਬ ਜੋ ਵੀ ਆ ਹੁਣ ਇਹੀ ਆ। ਹੁਣ ਮੈਂ ਸਪੈਸ਼ਲ ਥੋੜ੍ਹੀ ਉਹਦੀ ਸਫਾਈ ਥੋੜ੍ਹੀ ਕੀਤੀ ਆ ਵੇਖ ਲੈ ਤੂੰ, ਅਤੇ ਇੱਥੇ ਵਿੰਡੋ ਹੀ ਆ, ਬਾਹਰ ਦਾ ਵਿਊ ਦਿਖ ਰਿਹਾ ਆ। ਅਤੇ ਹੁਣ ਮੈਂ ਤੁਹਾਨੂੰ ਹੋਰ ਦੂਜੇ ਰੂਮ ਤਾਂ ਨਹੀਂ ਦਿਖਾ ਸਕਦਾ ਕਿਉਂਕਿ ਉੱਥੇ ਮੁੰਡੇ ਆ ਆਪਣੇ ਆਪਣੇ ਰੂਮ ਦੇ ਵਿੱਚ ਰਹਿੰਦੇ ਆ, ਤਾਂ ਥੋੜ੍ਹੀ ਜਿਹੀ ਉਹਦੀ ਪ੍ਰਾਈਵੇਸੀ ਆ। ਤਾਂ ਕੁੱਲ ਮਿਲਾ ਕੇ ਜੀ ਘਰ ਦੇ ਵਿੱਚ ਹੈਗੇ 6 ਜਣੇ ਸਾਡੇ ਪੂਰੇ ਘਰ ਦੇ ਵਿੱਚ, ਅਤੇ ਟੋਟਲ ਰੈਂਟ ਜਾਂਦਾ ਜੀ ਘਰ ਦਾ, ਮਤਲਬ ਇੱਕ ਜਣੇ ਦਾ ਹੈਗਾ $450, ਯਾਨੀ ਕਿ ਜੇ 6 × 4 50 ਕਰੀਏ ਤਾਂ ਬਣਦਾ ਜੀ, ਅਤੇ ਘਰ ਦਾ ਰੈਂਟ ਬਣਦਾ ਜੀ 450 × 6 ਬਣ ਗਿਆ ਜੀ ਆਪਣਾ $2700। $2700 ਇੱਕ ਜਣੇ ਦਾ, $450 ਆ ਵਿੱਚ ਸਾਰਾ ਕੁਛ ਇਨਕਲੂਡ ਕਰਤੇ, ਯੂਟੀਲਿਟੀਜ਼ ਅਤੇ ਜੋ ਵੀ ਹੈਗਾ, ਅਤੇ ਇਹ ਇੰਨਾ ਕੁ ਰੈਂਟ ਸੀਗਾ। ਅਤੇ ਆਹ ਆਪਣਾ ਹਾਊਸ ਟੂਰ ਆ, ਅਤੇ ਮੈਂ ਇੱਕ ਹੋਰ ਚੀਜ਼ ਦਿਖਾ ਦਿੰਦਾ ਮਗਰਲੇ ਪਾਸੇ, ਇੱਥੇ ਬੇਸਮੈਂਟ ਵੀ ਆ, ਮਗਰ ਘਰ ਦੀ ਬੇਸਮੈਂਟ ਹੁੰਦੀ ਤੁਹਾਨੂੰ ਪਤਾ ਹੀ ਹੋਣਾ, ਆਹ ਮਗਰਲੀ ਸਾਈਡ ਬੇਸਮੈਂਟ, ਆਹ ਰੈਡ ਵਾਲਾ ਪਾਸਾ, ਅਤੇ ਉਹ ਪਿੱਛੋਂ ਤੋਂ ਦਰਵਾਜ਼ਾ ਜਾਂਦਾ, ਉੱਥੇ ਥੱਲੇ ਹੋਰ ਮੁੰਡੇ ਰਹਿੰਦੇ ਆ, ਉਹਨਾਂ ਦਾ ਅਲੱਗ ਰੈਂਟ ਆ, ਠੀਕ ਹੈ ਜੀ, ਅਤੇ ਇੱਥੋਂ ਅਲੱਗ ਰੈਂਟ ਆ ਸਾਰਿਆਂ ਦਾ, ਅਤੇ ਉਹਨਾਂ ਦਾ ਅਲੱਗ ਥੱਲੇ ਸਿਸਟਮ ਆ, ਆਪਣਾ ਅਲੱਗ ਆ, ਆਪਾਂ ਘਰ 'ਚ ਰਹਿੰਦੇ ਹਾਂ, ਉੱਥੇ ਬੇਸਮੈਂਟ 'ਚ ਰਹਿੰਦੇ ਆ। ਅਤੇ ਇਹ ਸੀਗਾ ਜੀ ਆਪਣਾ ਹਾਊਸ ਟੂਰ, ਅਤੇ ਆਪਾਂ ਜੀ ਇੱਕ ਹੋਰ ਹਾਊਸ ਟੂਰ ਤੁਹਾਨੂੰ ਦੇਣਾ ਕਿ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਹਾਊਸ ਟੂਰ ਦੇਖਣ ਨੂੰ ਮਿਲੂਗੇ, ਦੋ ਕਿਉਂਕਿ ਆਪਾਂ ਰਹਿੰਦੇ ਹਾਂ ਦੋ ਘਰਾਂ ਦੇ ਵਿੱਚ। ਦੋ ਘਰਾਂ ਦੇ ਵਿੱਚ ਕਿੱਦਾਂ ਜੀ, ਆਲੇ ਘਰ 'ਚ ਤਾਂ ਮੈਂ ਰਾਤ ਨੂੰ ਸਿਰਫ ਸੌਣ ਆਉਂਦਾ, ਮਤਲਬ ਕਿ ਹੈ ਨਾ ਸਮਾਨ ਸਮੂਨ ਵਗੈਰਾ ਇੱਧਰ ਹੀ ਪਿਆ, ਲੇਕਿਨ ਜਿਹੜਾ ਖਾਣ ਪੀਣ ਵਾਲਾ ਸਿਸਟਮ ਆ ਆਪਣਾ ਸਾਰਾ ਉੱਧਰ ਹੀ ਚੱਲਦਾ ਆ, ਮਤਲਬ ਯੂਟੀਲਿਟੀਜ਼ ਆਪਾਂ ਸਾਰੇ ਕੁਛ ਆਹ ਘਰ ਦੀ ਯੂਜ਼ ਕਰਦੇ ਹਾਂ, ਪਰ ਖਾਣਾ ਪੀਣਾ ਆਪਣਾ ਉੱਧਰ ਚੱਲਦਾ, ਕਿਉਂਕਿ ਜਿਹੜਾ ਮਤਲਬ ਕਿ ਮੁੰਡੇ ਨੇ ਕਾਰਤਿਕ ਨੇ ਮੈਨੂੰ ਪਿੱਕ ਕੀਤਾ ਸੀਗਾ, ਉੱਥੇ ਉਹਨਾਂ ਕੋਲ ਪਹਿਲਾਂ ਹੀ ਆਲਰੇਡੀ ਕਾਫੀ ਮੁੰਡੇ ਰਹਿ ਰਹੇ ਸੀਗੇ, ਹੈ ਨਾ, ਅਤੇ ਉੱਥੇ ਜਗ੍ਹਾ ਘੱਟ ਸੀਗੀ, ਅਤੇ ਉਹਨੇ ਉਹ ਮਤਲਬ ਕਾਰਤਿਕ ਨੇ ਮੈਨੂੰ ਆਹ ਵਾਲਾ ਘਰ ਅਰੇਂਜ ਕਰਤਾ ਜਿਹੜਾ ਤੁਸੀਂ ਮੁੰਡਾ ਸ਼ੁਰੂ 'ਚ ਦੇਖਿਆ ਹੋਣਾ, ਆਲਮ ਅਤੇ ਕਾਰਤਿਕ, ਹੈ ਨਾ, ਦੋਨੇ ਇਕੱਠੇ ਕੰਮ ਕਰਦੇ ਆ, ਅਤੇ ਕਾਰਤਿਕ ਨੇ ਪਤਾ ਕੀਤਾ ਵੀ ਇੱਥੇ ਇੱਕ ਮੁੰਡੇ ਦੀ ਵਕੈਂਸੀ ਹੈ, ਤਾਂ ਇੱਕ ਮੁੰਡਾ ਘੱਟ ਆ, ਅਤੇ ਉਹ ਤੋਂ ਬਾਅਦ ਫਿਰ ਮੈਂ ਇੱਧਰ ਆ ਗਿਆ, ਮਤਲਬ ਉੱਥੋਂ ਇੱਥੋਂ 5 ਮਿੰਟ ਦੀ ਵੋਕ 'ਤੇ ਹੀ ਉਹ ਘਰ ਆ, ਮੈਂ ਉੱਧਰ ਵੀ ਚੱਲਦਾ ਹੁਣ ਹੀ ਤੁਹਾਨੂੰ ਦਿਖਾ ਦਿੰਦਾ, ਅਤੇ ਉਹ ਥੋੜ੍ਹਾ ਜਿਹਾ ਘਰ ਛੋਟਾ ਆ, ਮਤਲਬ ਬੇਸਮੈਂਟ ਟਾਈਪ ਜਿਹਾ ਆ, ਇਹ ਵੱਡਾ ਆ, ਮੈਂ ਉੱਥੇ ਤਾਂ ਰਹਿੰਦਾ ਜ਼ਿਆਦਾਤਰ ਟਾਈਮ ਦੇਣ ਦਾ ਜਦੋਂ ਮੈਂ ਫ੍ਰੀ ਹੁੰਦਾ, ਕਿਉਂਕਿ ਉੱਥੇ ਮੇਰਾ ਵਧੀਆ ਦਿਲ ਲੱਗ ਜਾਂਦਾ ਹੈ, ਮਤਲਬ ਕਿ ਉਰੇ ਉਰੇ ਵਾਲੇ ਬੰਦੇ ਵੀ ਵਧੀਆ ਨੇ, ਪਰ ਉੱਥੇ ਕਾਰਤਿਕਾ ਥੋੜ੍ਹਾ ਜਿਹਾ ਆਪਣਾਪਣ ਜਿਹਾ ਮਹਿਸੂਸ ਹੁੰਦਾ, ਉੱਥੇ ਵਧੀਆ ਦਿਲ ਜੋ ਮਤਲਬ ਫੁੱਲ ਕੰਫਰਟੇਬਲ ਜਿੱਧਰ ਮੈਂ ਮਹਿਸੂਸ ਕਰਦਾ, ਤਾਂ ਉੱਥੇ ਹੀ ਆਪਾਂ ਰਹਿੰਦੇ ਹਾਂ। ਅਤੇ ਆਹ ਵਾਲਾ ਘਰ ਸੀਗਾ ਜੀ, ਆਹ ਭਰਾਵਾਂ ਦੀਆਂ ਆਪਣੇ ਦੀਆਂ ਗੱਡੀਆਂ ਖੜੀਆਂ ਨੇ, ਮਗਰ ਤੁਹਾਨੂੰ ਮੈਂ ਦਿਖਾ ਦਿੰਦਾ ਉੱਧਰ ਜਾ ਕੇ। ਹਾਂਜੀ, ਹੁਣ ਆਪਾਂ ਆ ਗਏ ਜੀ ਆਪਣੇ ਦੂਏ ਘਰ 'ਚ, ਜਿੱਥੇ ਆਪਾਂ ਮੋਟਰ ਦਾ ਟਾਈਮ ਆਪਣਾ ਦਿਨ ਦਾ ਸਪੈਂਡ ਕਰਦੇ ਹਾਂ। ਥੋੜ੍ਹੀ ਜਿਹੀ ਆਵਾਜ਼ ਤੁਹਾਨੂੰ ਹਵਾ ਕਰਕੇ, ਹੈ ਨਾ, ਉਹ ਲੱਗਦੀ ਹੋਊਗੀ, ਤਾਂ ਉਹਦੇ ਲਈ ਸੋਰੀ, ਕਿਉਂਕਿ ਉੱਤੇ ਚੱਲ ਰਹੀ ਹੈ। ਆ ਜਿਹੜਾ ਤੁਸੀਂ ਮਗਰ ਘਰ ਦੇਖ ਰਹੇ ਹੋ, ਇਹ ਆਪਣਾ ਮਗਰ ਦਾ ਘਰ, ਪਰ ਆਪਾਂ ਆਹ ਘਰ ਦੇ ਵਿੱਚ ਨਹੀਂ ਰਹਿ ਰਹੇ, ਇਹ ਘਰ ਦੀ ਮਗਰ ਦੀ ਸਾਈਡ, ਤੁਸੀਂ ਕਾਫੀ ਵੀਡੀਓ ਦੇ ਵਿੱਚ ਦੇਖਿਆ ਹੋਣਾ ਵੀ ਜਦੋਂ ਮੈਂ ਘਰ 'ਚ ਜਾਂਦਾ ਪਿੱਛੇ ਨੂੰ ਜਾਂਦਾ ਹੁੰਦਾ, ਅਤੇ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਘਰ ਦੀ ਅੰਦਰਲੀ ਸਾਈਡ, ਅਤੇ ਚਲੋ ਜੀ ਫਿਰ। ਉਰੇ ਤੋਂ ਬਾਅਦ ਕੁਛ ਘਰ ਇੱਦਾਂ ਦਾ ਪੌੜੀਆਂ ਹੀ ਆ, ਅਤੇ ਆਪਾਂ ਇਹਨਾਂ ਦੀ ਜ਼ਿਆਦਾ ਅੰਦਰ ਤਾਂ ਗਏ ਨਹੀਂ ਕਦੇ ਵੀ, ਕਿਉਂਕਿ ਉਰੇ ਕੋਈ ਹੋਰ ਰਹਿੰਦੇ ਆ, ਅਤੇ ਆਹ ਮਗਰਲੀ ਸਾਈਡ ਆ, ਅਤੇ ਇੱਥੋਂ ਆਪਾਂ ਜਾਈਦਾ ਅੰਦਰਲੀ ਸਾਈਡ, ਅਤੇ ਤੁਹਾਨੂੰ ਤੁਸੀਂ ਦੇਖਿਆ ਹੋਣਾ ਕਾਫੀ ਵੀਡੀਓਜ਼ ਦੇ ਵਿੱਚ, ਅਤੇ ਆਹ ਹੈਗਾ ਜੀ ਆਪਣੇ ਸਾਈਕਲ ਖੜ੍ਹਾ ਆ, ਇਹ ਕੋਈ ਯੂਜ਼ ਤਾਂ ਨਹੀਂ ਕਰਦਾ। ਆਹ ਬਾਉਂਡਰੀ ਜੀ ਆ, ਇਹ ਬਾਉਂਡਰੀ ਤੋਂ ਪਰਲੀ ਸਾਈਡ ਦੂਸਰਾ ਘਰ ਆ, ਆਹ ਕਾਫੀ ਬੂਟੇ ਵਾਟੇ ਜਿਹੇ ਲੱਗੇ ਆ, ਅਤੇ ਪਹਿਲਾਂ ਬੈਕ ਯਾਰਡ ਜਿਹਾ ਦਿਖਾ ਦਿੰਦਾ ਤੁਹਾਨੂੰ ਘਰ ਦੇ, ਮਗਰ ਕਿ ਅੱਜ ਸਨੋਹ ਖੁੜੀ ਆ, ਨਹੀਂ ਤਾਂ ਬਹੁਤ ਦਿਨਾਂ ਬਾਅਦ ਇੱਦਾਂ ਦਾ ਮੌਸਮ ਦੇਖਣ ਨੂੰ ਮਿਲਿਆ, ਅਤੇ ਪਹਿਲਾਂ ਤਾਂ ਉਰੇ ਬਰਫ਼ ਏ ਬਰਫ਼ ਹੁੰਦੀ ਸੀਗੀ ਬਿਲਕੁਲ, ਅਤੇ ਅੱਜ ਮੈਂ ਮਤਲਬ ਕਿ ਜਦੋਂ ਮੈਂ ਆਇਆ ਸੀਗਾ ਇੰਡੀਆ ਤੋਂ ਉਦੋਂ ਤੋਂ ਖਾਲੀ ਸੀਗਾ ਬਿਲਕੁਲ, ਪਰ ਉਹ ਤੋਂ ਬਾਅਦ ਤੁਹਾਨੂੰ ਪਤਾ ਜੀ 2-3 ਸਟਰੋਂਗ ਜਿਹੇ ਆਏ ਸਨੋਹ ਵਾਲੇ, ਅਤੇ ਉਹ ਤੋਂ ਬਾਅਦ ਹੀ ਬਹੁਤ ਸਨੋਹ ਸੀਗੀ। ਅੱਜ ਦੇ ਟੈਂਪਰੇਚਰ ਹੋਣ ਕਰਕੇ ਜਿਹੜੀ ਸਨੋਹ ਆ ਜੀ ਸਾਰੀ ਖੁੱਟ ਚੁੱਕੀ ਆ, ਅਤੇ ਆਹ ਹੁਣ ਦੇਖਣ ਨੂੰ ਮਿਲੂਗਾ ਸਾਰਾ ਕੁਛ, ਆਹ ਮਗਰਲਾ ਕੁਛ ਵਿਊ ਆ ਇੱਦਾਂ ਦਾ ਜੀ, ਅਤੇ ਘੈਂਟ ਆ ਗੱਲਬਾਤ ਪੂਰੀ, ਅਤੇ ਆਹ ਸਾਈਕਲ ਆ ਜੀ, ਆਹ ਦਰਖਤ ਜਿਹਾ ਉਰੇ ਕਾਟੋ ਕੂਟ ਹੋਈਆਂ ਬੜੀਆਂ ਫਿਰਦੀਆਂ, ਇੱਕ ਦਿਨ ਮੈਂ ਰਕੂਨ ਜਿਹਾ ਵੀ ਦੇਖਿਆ ਸੀਗਾ, ਅਤੇ ਆਹ ਘਰ ਦੇ ਮਗਰ ਦੀ ਸਾਈਡ ਤੋਂ ਆਹ ਸਾਡਾ ਏਰੀਆ ਆ, ਅਤੇ ਆਹ ਮਤਲਬ ਕਿ ਦਰਵਾਜ਼ਾ ਜਿਹਾ, ਇੱਥੋਂ ਆਪਾਂ ਬਾਹਰ ਵੀ ਆ ਸਕਦੇ ਹਾਂ, ਆਹ ਉਹ ਵਿੰਡੋ ਆ ਕਿਚਨ ਵਾਲੀ, ਉਹ ਵੀ ਤੁਹਾਨੂੰ ਅੰਦਰੋਂ ਜਾ ਕੇ ਦਿਖਾ ਦਿੰਦਾ, ਅਤੇ ਆਹ ਜੀ ਦਰਵਾਜ਼ਾ ਆ, ਠੀਕ ਹੈ ਜੀ, ਇਹ ਥੋੜ੍ਹਾ ਜਿਹਾ ਉਹਨਾਂ ਨੂੰ ਛੋਟਾ ਕਿਉਂਕਿ ਇਹ ਬੇਸਮੈਂਟ ਟਾਈਪ ਜਿਹਾ, ਇੱਥੋਂ ਆਪਾਂ ਐਂਟਰ ਹੋਈਦਾ, ਸ਼ਾਇਦ ਸਫਾਈ ਕੀਤੀ ਹੋਵੇ, ਠੀਕ ਹੈ ਜੀ, ਇੱਥੋਂ ਐਂਟਰ ਕੀਤਾ, ਐਂਟਰ ਕਰਦੇ ਜੀ ਆਹ ਦਰਵਾਜ਼ਾ ਮੂਹਰੇ ਵਾਲਾ, ਅਤੇ ਇੱਥੋਂ ਇਹ ਬੰਦ ਵੀ ਹੋ ਜਾਂਦਾ, ਠੀਕ ਹੈ ਜੀ। ਇਹ ਤੋਂ ਬਾਅਦ ਇੱਥੇ ਲੈਫਟ 'ਤੇ ਹੈਗਾ ਵਾਸ਼ਰੂਮ, ਵਾਸ਼ਰੂਮ ਅੰਦਰ ਹੈਗਾ ਕਾਰਤਿਕ, ਉਹ ਹਜੇ
ਬਾਹਰ ਆਉਣਾ ਦਿਖਾ ਦਾਂਗੇ ਬਾਅਦ ਚੋਂ। ਅਤੇ ਆਹ ਟਾਵਲ ਟੂਵਲ ਪਏ ਆ, ਠੀਕ ਆ ਜੀ। ਆਹ ਆਪਣੇ ਸ਼ੂ ਰੈਕ ਪਏ ਆ, ਚੱਪਲਾਂ ਵਗੈਰਾ ਜੋ ਵੀ ਆ ਸ਼ੂ, ਹੈ ਨਾ। ਅਤੇ ਆਹਲਾ ਜਿਹੜਾ ਦਰਵਾਜ਼ਾ ਜੀ, ਇਹ ਘਰ ਦੇ ਨਾਲ ਚੱਲ ਜਾਂਦਾ, ਘਰ ਵਾਲੇ ਉੱਪਰ ਵਾਲੇ ਰਹਿੰਦੇ ਆ, ਮਤਲਬ ਕਿ ਇਹ ਆਪਾਂ ਕਲੋਜ਼ ਹੀ ਰੱਖਦੇ ਹਾਂ, ਇੱਧਰ ਜਾਂਦੇ ਨਹੀਂ ਆਪਾਂ, ਠੀਕ ਆ ਜੀ। ਫਿਰ ਆ ਗਿਆ ਮੇਨ ਲੋਬੀ ਵਾਲਾ, ਮੂਹਰੇ ਬਾਬਾ ਜੀ ਆ। ਅਤੇ ਇੱਦਾਂ ਕੁਛ ਆਪਾਂ ਐਂਟਰ ਹੁੰਦੇ ਸਾਰੇ ਆ, ਇੱਕ ਬੈੱਡ ਆ ਜੀ, ਉਰੇ ਬੈੱਡ ਆ, ਅਤੇ ਆ ਕਨੇਡਾ ਦਾ ਝੰਡਾ ਲੱਗਿਆ, ਉੱਪਰ ਫੋਟੋਆਂ ਲੱਗੀਆਂ, ਫੈਮਿਲੀ ਫੋਟੋਆਂ, ਆਹ ਥੋੜ੍ਹਾ ਜਿਹਾ ਸਮਾਨ ਜਿਹਾ ਰੱਖਿਆ ਹੋਇਆ, ਹੈ ਨਾ, ਠੀਕ ਹੈ ਜੀ। ਅਤੇ ਆ ਮੂਹਰੇ ਇੱਕ ਟੀ ਵੀ ਪਿਆ ਆ, ਹੈ ਨਾ, ਆਹ ਬਾਸਕਿਟ ਪਈ ਆ ਇਹਦੇ ਵਿੱਚ, ਇਹਦੇ ਵਿੱਚ ਵੀ ਕੱਪੜੇ ਇੱਕ ਸਾਫ਼ ਪਏ ਹੁੰਦੇ ਆ ਇੱਕ ਮੁੰਡੇ ਦੇ, ਮਤਲਬ ਕਿ ਉਹਦੇ, ਅਤੇ ਇਹ ਕੱਪੜੇ ਸਾਫ਼, ਇੱਕ ਗੰਦੇ ਕੱਪੜੇ ਜੋ ਵੀ ਉਹਨੇ ਧੋਣੇ ਵਾਲੇ ਹੁੰਦੇ ਆ। ਅਤੇ ਆਹ ਟੇਚੀਆਂ ਪਈਆਂ ਦੋ, ਠੀਕ ਆ। ਅਤੇ ਆਹ ਮਗਰਲਾ ਤੁਹਾਡਾ, ਹੈ ਨਾ, ਵਿਊ ਇੱਦਾਂ ਇੱਥੋਂ ਵਿਊ ਦੇਖਦਾ ਆ ਮਗਰਲੀ ਸਾਈਡ ਦਾ, ਅਤੇ ਘੈਂਟ ਗੱਲਬਾਤ ਆ ਪੂਰੇ, ਉਰੇ ਬਹਿਣ ਕੇ ਜ਼ਿਆਦਾ ਸਵਾਦ ਆ। 3 ਕੁਰਸੀਆਂ ਆ, ਆਹ 1-2-3, ਅਤੇ ਆਹ ਟੇਬਲ ਜਿਹਾ ਪਿਆ ਜੀ, ਇੱਥੇ ਖਾਣ ਪੀਣ ਦਾ ਥੋੜ੍ਹਾ ਬਹੁਤ ਚਾਹ ਚੂਹ ਨਾਲ ਸਮਾਨ ਰੱਖਿਆ ਹੋਇਆ, ਹੈ ਨਾ। ਅਤੇ ਆਹ ਹੈਗਾ ਮੂਹਰੇ ਫਿਰ ਉਹ ਆਪਣਾ ਬਹਿਣ ਵਾਲਾ, ਕੀ ਕਹਿੰਦੇ ਉਹਨੂੰ, ਸੋਫਾ। ਅਤੇ ਇੱਥੇ ਹੈਗਾ ਜੀ ਕੈਲੰਡਰ ਬਾਬਾ ਜੀ, ਘੜੀ, ਅਤੇ ਆਹ ਬਾਬਾ ਜੀ ਦੀ ਫੋਟੋ ਸਿੱਧੀ ਕਰ ਦਈਏ। ਹਾਂ ਹੁਣ ਠੀਕ ਆ, ਘੜੀ ਅਤੇ ਟਾਈਮ ਦੇਖ ਲਓ ਕਿੰਨਾ ਹੋ ਗਿਆ, 2:45 ਵਲੋਗ ਸ਼ੂਟ ਹੋ ਰਿਹਾ। ਅਤੇ ਆਹ ਮੂਹਰੇ ਕਿਚਨ ਵਾਲਾ ਏਰੀਆ ਆ ਜਾਂਦਾ, ਆਹ ਹੈਗਾ ਜੀ ਬਾਲ ਬੂਲ ਸੈੱਟ ਕਰਨੇ ਦਾ, ਆਹ ਸ਼ੀਸ਼ਾ ਲੱਗਿਆ ਹੋਇਆ ਜੀ, ਆਹ ਸ਼ੀਸ਼ੇ ਫਿਰ ਮੈਂ ਆ ਗਿਆ ਜੀ। ਅਤੇ ਆਹ ਜੋ ਵੀ ਕੋਸਮੈਟਿਕ ਵਗੈਰਾ ਮੇਕਅਪ ਦਾ ਸਮਾਨ, ਅਤੇ ਆਹ ਫਰਿੱਜ ਆ ਜੀ, ਇੱਥੇ ਵੀ ਫਰਿੱਜ ਪਈ ਆ, ਆਹ ਫਰਿੱਜ ਆ, ਇਹ 'ਚ ਵੀ ਖਾਣ ਪੀਣ ਦਾ ਸਮਾਨ ਜੋ ਵੀ ਹੈ ਨਾ ਪਿਆ ਹੁੰਦਾ ਨੋਰਮਲੀ, ਤਾਂ ਉੱਪਰ ਵਾਲਾ ਆ, ਤੂੰ ਫਰਿੱਜ ਦਾ ਕੀ ਦੇਖਣਾ। ਅਤੇ ਆਹ ਫਰਿੱਜ ਕਿਚਨ ਦੇ ਉੱਪਰ ਵਾਲੇ ਖਾਨੇ ਦਾਲਾਂ ਸਬਜ਼ੀਆਂ ਵਾਲੇ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਹੈਗਾ ਜੀ ਆਹ ਵਾਲਾ ਚੁੱਲ੍ਹਾ ਇੰਡਕਸ਼ਨ, ਇਹ ਵੀ ਇੰਡਕਸ਼ਨ ਵਾਲਾ ਹੀ ਆ, ਇਹ ਵੀ ਬਿਜਲੀ ਵਾਲਾ, ਅਤੇ ਆ ਕੁੱਕਰ ਗਾਕਰ ਜੋ ਵੀ ਆ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਆ ਕਿਚਨ ਦੀ ਵਿੰਡੋ ਆ ਜਾਂਦੀ ਆ ਇੱਥੇ, ਅਤੇ ਇੱਥੇ ਵੀ ਥੋੜ੍ਹਾ ਬਹੁਤ ਵਿੰਡੋ 'ਤੇ ਜਿਵੇਂ ਇੰਡੀਆ ਜਿਵੇਂ ਸਮਾਨ ਰੱਖਦੇ ਹੁੰਦੇ ਹੋ, ਉੱਥੇ ਇੱਦਾਂ ਹੀ ਉਰੇ ਗੱਦੀ ਰੱਖਿਆ ਹੋਇਆ। ਅਤੇ ਆ ਬਾਹਰਲਾ ਇੱਥੋਂ ਕਿਚਨ ਤੋਂ ਵੀ ਇੱਧਰੋਂ ਵਿਊ ਘੈਂਟ ਆਉਂਦਾ ਆ। ਅਤੇ ਉਸ ਤੋਂ ਬਾਅਦ ਆ ਥੋੜ੍ਹਾ ਥੱਲੇ ਸਮਾਨ ਖਾਨੇ 'ਚ, ਆ ਇਹਦੀ ਗੱਲ ਕਰਦਾ ਸੀਗਾ ਜੀ ਮੈਂ, ਜਿਹੜੇ ਹੀਟਿੰਗ ਵਾਲੇ ਹੁੰਦੇ ਆ, ਮਤਲਬ ਇੱਥੋਂ ਆਪਾਂ ਨੂੰ ਹੀਟ ਆਉਂਦੀ ਆ, ਇਹ ਹਰੇਕ ਕਮਰੇ 'ਚ 1-2 ਲੱਗੇ ਹੀ ਹੁੰਦੇ ਆ, ਇੱਥੋਂ ਹੀਟ ਜੀ ਆਈ ਜਾਂਦੀ। ਅਤੇ ਟੈਂਪਰੇਚਰ ਹੈ ਨਾ ਬਾਹਰ ਲਾਣੋ, ਜਿਵੇਂ ਬਾਹਰ ਮਾਈਨਸ ਵਿੱਚ ਹੁੰਦਾ ਟੈਂਪਰੇਚਰ, ਕਈ ਵਾਰ -5-6, ਤਾਂ ਉਰੇ ਪਲੱਸ ਦੇ ਵਿੱਚ 22-23, ਆਪਾਂ ਜਿੱਦਾਂ ਵੀ ਆਪਣੀ ਮਰਜ਼ੀ ਹੁੰਦੀ ਆਪਾਂ ਕੰਟਰੋਲ ਕਰ ਸਕਦੇ ਹਾਂ। ਤਾਂ ਬਾਹਰ ਇੰਨਾ ਠੰਡ ਦਾ, ਸੱਚ ਅੰਦਰ ਇੰਨਾ ਠੰਡ ਦਾ ਕੋਈ ਚੱਕਰ ਨਹੀਂ ਹੁੰਦਾ, ਤਾਂ ਬਾਹਰ ਹੀ ਹੁੰਦਾ, ਬਾਹਰ ਹੀ ਜਦੋਂ ਆਪਾਂ ਠੰਡ ਲੱਗਦੀ ਆ, ਘਰ ਦੇ ਵਿੱਚ ਤਾਂ ਆਪਾਂ ਜਿਵੇਂ ਟੀ ਸ਼ਰਟ ਬਨੈਣਾ ਪਾ ਕੇ ਜਿੱਦਾਂ ਮਰਜ਼ੀ ਘੁੰਮੀ ਜਾਓ। ਅਤੇ ਉਸ ਤੋਂ ਬਾਅਦ ਜੋ ਵੀ ਆਹ ਕਿਚਨ ਵਾਲਾ ਏਰੀਆ, ਠੀਕ ਹੈ ਜੀ, ਆਹ ਹੈਗਾ ਜੀ ਫਿਲਟਰ ਵਾਲਾ ਜੱਗ, ਇਹ 'ਚ ਉੱਪਰੋਂ ਪਾਣੀ ਪਾ ਦਿਓ, ਥੱਲੇ ਫਿਲਟਰ ਹੋ ਕੇ ਨਿਕਲ ਜਾਂਦਾ ਜਦੀ, ਅਤੇ ਪਤਾ ਨਹੀਂ ਨਿਕਲਦਾ ਵੀ ਹੋਣਾ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਲੱਗਦਾ ਖੁਦ ਬਣਾਉਂਦੇ ਆ। ਅਤੇ ਆਹ ਭਾਂਡੇ ਭੂੰਡੇ ਪਏ ਆ ਧੋਣ ਵਾਲੇ ਰੱਖੇ ਹੋਏ ਥੋੜ੍ਹੇ ਜੀ, ਅਤੇ ਹੋਰ ਤਾਂ ਕੁਛ ਰਹਿੰਦਾ ਨਹੀਂ। ਹਾਂ ਇੱਕ ਕਮਰਾ ਰਹਿੰਦਾ, ਜਦੋਂ ਜੀ ਆਪਾਂ ਐਂਟਰ ਕਰਦੇ ਹਾਂ, ਅਤੇ ਮੂਹਰੇ ਹੀ ਹੈਗਾ ਜੀ ਆਪਣਾ ਵਾਸ਼ਰੂਮ, ਠੀਕ ਹੈ ਜੀ, ਆਪਾਂ ਵਾਸ਼ਰੂਮ ਆਹ ਵਾਸ਼ਰੂਮ ਆ। ਅਤੇ ਆਪਾਂ ਜਦੋਂ ਬੰਦ ਕਰ ਦਈਏ ਤਾਂ ਮਗਰ ਇੱਥੇ ਹੈਂਗਰ ਜਿਹਾ, ਅਤੇ ਸਾਹਮਣੇ ਲੱਗਿਆ ਜੀ ਮਿਰਰ, ਅਤੇ ਮੂਹਰੇ ਲਾਈਟਾਂ ਇੱਕ ਖਰਾਬ ਹੋਈ ਵਾ, ਅਤੇ ਆਹ ਬਰੱਸ਼ ਵਗੈਰਾ ਪਏ ਆ ਸਾਰੇ। ਤਾਂ ਆਹ ਸੋਚਿਆ ਡਾਇਰੈਕਟ ਹੀ ਹੁੰਦੇ ਆ ਮੋਸਟਲੀ ਕੈਨੇਡਾ ਦੇ ਵਿੱਚ, ਮਤਲਬ ਕਿ ਐਂ ਨਹੀਂ ਹੋਊਗਾ ਵੀ ਤੁਹਾਨੂੰ ਨਾ ਪਲੱਗ ਦੇ ਨਾਲ ਅਲੱਗ ਤੋਂ ਸੋਚਣਾ ਦੱਬਣਾ ਪੈਣਾ। ਅਤੇ ਆਹ ਟੈਪ ਆ ਜੀ, ਆਹ ਟੈਪ ਇੱਦਾਂ ਹੀ, ਜੇ ਆਪਾਂ ਆਹ ਚਲਾਈਏ ਇੱਥੋਂ ਗਰਮ ਪਾਣੀ ਨਿਕਲਦਾ, ਜੇ ਆਹ ਚਲਾਈਏ ਠੰਡਾ ਪਾਣੀ ਨਿਕਲਦਾ। ਤਾਂ ਆਪਾਂ ਦੋਨਾਂ ਨੂੰ ਐਡਜਸਟ ਜਿਹਾ ਕਰਕੇ ਆਪਣੇ ਅਕੋਰਡਿੰਗ, ਹੈ ਨਾ, ਮਿਕਸ ਜਿਹਾ ਕਰਕੇ ਕੱਢ ਲੈਣਾ ਹੈ ਵੀ ਆਪਾਂ ਨੂੰ ਨੋਰਮਲ ਲੱਗੇ, ਜ਼ਿਆਦਾ ਗਰਮ ਵੀ ਨਾ ਲੱਗੇ। ਆਹ ਹੋਈ ਆ ਹੈਂਡ ਵਾਸ਼ ਕਰਨੇ ਵਾਲਾ, ਠੀਕ ਹੈ ਜੀ। ਆਹ ਵਾਸ਼ ਬੇਸਿਨ ਆ, ਆਹ ਥੱਲੇ ਇਹਦੇ ਵਿੱਚ ਜੋ ਵੀ ਐਕਸਟਰਾ ਸਮਾਨ ਨਾ ਲੱਗੇ, ਹੈ ਨਾ, ਟੋਇਲਟ ਪੇਪਰ ਵਗੈਰਾ ਜੋ ਵੀ ਸਮਾਨ ਰੱਖੀਦਾ। ਅਤੇ ਆਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਦੱਸਣਾ। ਤਾਂ ਇੱਥੇ ਵੀ ਸ਼ਾਵਰ ਆ, ਪੜਦਾ ਆ, ਠੀਕ ਹੈ ਜੀ। ਉਰੇ ਸ਼ਾਵਰ ਥੋੜ੍ਹਾ ਜਿਹਾ ਅਲੱਗ ਤਰੀਕੇ ਦਾ, ਅਤੇ ਆਹ ਸ਼ਾਵਰ ਆ ਜੀ ਥੱਲੇ, ਆ ਥੱਲੇ ਵਾਸ਼ ਬਾਥ ਟੱਬ ਆ, ਆਹ ਸ਼ਾਵਰ ਆ, ਇੱਥੇ ਵੀ ਸਟੈਂਡਿੰਗ ਸ਼ਾਵਰ ਆ, ਥੱਲੇ ਆ ਜਾਂਦਾ ਜੀ ਆਹ ਵਿੰਡੋ ਬਾਹਰ ਨੂੰ ਆ, ਅਤੇ ਇਹੀ ਵਾਸ਼ਰੂਮ ਆ। ਅਤੇ ਆਹ ਦੇਖੋ ਹੋਰ ਵੀ ਲੱਗਿਆ ਹੋਇਆ ਜਿਹੜਾ ਉਹ ਆ ਹੀਟਰ ਵਾਲਾ, ਇੱਥੋਂ ਵੀ ਹੀਟ ਆਉਂਦੀ ਅੰਦਰ ਵਾਸ਼ਰੂਮ ਦੇ ਵਿੱਚ, ਹੈ ਨਾ। ਤਾਂ ਇੱਦਾਂ ਹਰੇਕ ਜਗ੍ਹਾ ਦੇ ਵਿੱਚ, ਹਰੇਕ ਇੱਕ ਇੱਕ ਕਮਰੇ ਦੇ ਵਿੱਚ 2-2 ਇੱਦਾਂ ਦੀ ਵੈਂਟੀਲੇਸ਼ਨ ਵਾਲੇ ਹੁੰਦੇ ਹੀ ਹੁੰਦੇ ਆ ਵੀ, ਹੈ ਨਾ, ਕਮਰੇ ਦੇ ਵਿੱਚ ਟੈਂਪਰੇਚਰ ਜਿੱਦਾਂ ਆਪਾਂ ਨੂੰ ਚਾਹੀਦਾ ਉੱਦਾਂ ਦਾ ਹੁੰਦਾ ਰਹੇ। ਅਤੇ ਜਦੋਂ ਆਪਾਂ ਇੱਧਰੋਂ ਐਂ ਜਾਂਦੇ ਆ ਜੀ, ਫਿਰ ਆਹ ਥੱਲੇ ਜਾਂਦਾ ਜੀ ਬੇਸਮੈਂਟ ਨੂੰ ਕਮਰਾ, ਇਹ ਆਪਾਂ ਖੋਲ੍ਹ ਸਕਦੇ ਕਿਉਂਕਿ ਇੱਥੇ ਵਾਸ਼ਿੰਗ ਮਸ਼ੀਨ ਵਾਲਾ ਸਮਾਨ ਥੱਲੇ ਪਿਆ, ਕਾਪੀਰਾਈਟ ਲੱਗੂ ਹੁਣ।
ਦਰਵਾਜ਼ਾ ਹੈ ਜੀ। ਬਾਹਰ ਗਾਣੇ ਗੂਣੇ ਚੱਲ ਰਹੇ ਤਾਂ ਕਰਕੇ ਮੈਂ ਥੋੜ੍ਹੀ ਜਿਹੀ ਆਵਾਜ਼ ਬੰਦ ਕਰਤੀ ਸੀ, ਕਿਉਂਕਿ ਕਾਪੀਰਾਈਟ ਦਾ ਵੀ ਪੰਗਾ ਪੈਂਦਾ। ਫਿਰ ਆਲੇ ਘਰ ਦੀ ਜਿਹੜੀ ਲਾਂਡਰੀ ਆ ਇੱਥੇ ਹੀ ਆ ਥੱਲੇ, ਜਿਹੜੇ ਤੁਸੀਂ ਹੁਣ ਬੇਸਮੈਂਟ ਜੀ ਦੇਖੀ ਆ, ਇੱਥੇ ਥੱਲੇ ਹੋਰ ਮੁੰਡੇ ਰਹਿੰਦੇ ਆ। ਮੰਨ ਲਓ ਕਿ ਆਪਾਂ ਥੱਲੇ ਸਿਰਫ ਕੱਪੜੇ ਕੁੱਪੜੇ ਧੋਣ ਨੂੰ ਹੈ ਨਾ, ਜੇ ਕੱਪੜੇ ਧੋਣੇ ਤਾਂ ਆ ਕੱਪੜੇ ਧੋਣ ਵਾਲਾ ਆ, ਠੀਕ ਹੈ। ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਇੱਥੇ ਆਪਾਂ ਪਾਈਦਾ ਆ ਸਰਫ ਆਲਾ ਜਿਹੜਾ ਲਿਕੁਇਡ ਹੁੰਦਾ ਜੀ, ਇਹ ਆਪਾਂ ਜਾ ਕੇ ਇਹਦੇ ਵਿੱਚ ਪਾ ਲੈਣਾ, ਠੀਕ ਹੈ ਜੀ। ਫਿਰ ਆਪਾਂ ਇਹਨੂੰ ਕਰ ਲੈਣਾ ਬੰਦ, ਇੱਥੋਂ ਕਰ ਦੇਣੀ ਪਾਵਰ ਔਨ, ਚਾਲੂ ਹੋ ਗਈ। ਅਤੇ ਇੱਥੇ ਨੋਰਮਲ ਦੇ ਵਿੱਚ, ਅਤੇ ਮੈਨੂੰ ਲੱਗਦਾ ਇਹਦੇ ਵਿੱਚ ਆਪਾਂ ਕੱਪੜੇ ਪਾ ਦੇਣੇ ਆ, ਅਤੇ ਇਹਨੂੰ ਕਰ ਦੇਣਾ ਆਪਾਂ ਸਟਾਰਟ, ਠੀਕ ਹੈ ਜੀ। ਜਦੋਂ ਆਪਣੇ ਕੱਪੜੇ ਧੋ ਹੋ ਗਏ ਆ, ਅਤੇ ਆਹ ਹੈਗਾ ਡਰਾਇਰ, ਇਹਦੇ ਵਿੱਚ ਆਪਾਂ ਖੋਲ੍ਹ ਦੇਣਾ, ਇਹਦੇ ਵਿੱਚ ਕੱਪੜੇ ਪਾ ਲੈਣੇ ਜੀ। ਫਿਰ ਇਹਨੂੰ ਪਾਵਰ ਕਰਕੇ ਇਹਨੂੰ ਵੀ ਨੋਰਮਲ 'ਤੇ ਕਰਕੇ ਕਰ ਦੇਣਾ ਸਟਾਰਟ। ਬਸ ਇੱਦਾਂ ਕੱਪੜੇ ਆ, ਘੰਟਾ ਕੁ ਕੱਪੜੇ ਧੋਣ ਨੂੰ ਲੱਗਦੇ ਜੀ, ਘੰਟਾ ਕੁ ਸੁਕਾਉਣ ਨੂੰ ਲੱਗਦੇ ਆ। ਅਤੇ ਇੱਦਾਂ ਸੀਗਾ ਜੀ ਗੱਲਬਾਤ, ਅਤੇ ਹੁਣ ਆਪਾਂ ਵਾਪਸ ਉੱਪਰ ਜਾਂਦੇ ਹਾਂ। ਅਤੇ ਹਾਂਜੀ, ਅੱਜ ਦੇ ਵਲੋਗ ਦੇ ਵਿੱਚ ਬਸ ਇੰਨਾ ਕਿ ਵੀ ਹੈ ਨਾ, ਆਪਾਂ ਤੁਹਾਨੂੰ ਦੱਸਿਆ ਰੈਂਟ ਰੂੰਟ, ਤੁਸੀਂ ਤੁਹਾਨੂੰ ਤਾਂ ਮੈਂ ਪਹਿਲਾਂ ਹੀ ਦੱਸਤਾ ਹੋਣਾ 450 ਆ, ਅਤੇ ਇੱਧਰ ਜਿਹੜੇ ਮੁੰਡੇ ਰਹਿੰਦੇ ਆ ਉਹਨਾਂ ਦਾ ਰੈਂਟ ਹੈਗਾ ਜੀ 375, ਮਤਲਬ ਕਿ ਉਹ ਘਰ ਵੀ ਵੱਡਾ ਆ ਹੈ ਨਾ, ਤਾਂ ਕਰਕੇ ਥੋੜ੍ਹਾ ਜਿਹਾ ਰੈਂਟ ਦਾ ਵੀ ਫਰਕ ਹੋਊਗਾ। ਮਤਲਬ ਕਿ ਮੈਨੂੰ ਮਜ਼ਦੂਰੀ ਦੇ ਵਿੱਚ ਉੱਥੇ ਰਹਿਣਾ ਪੈ ਰਿਹਾ, ਕਿਉਂਕਿ ਹੋਰ ਕੋਈ ਚਾਰਾ ਨਹੀਂ ਸੀਗਾ। ਅਤੇ ਇੱਥੇ ਆਪਾਂ ਜਿਹੜਾ ਇੱਕ ਹੋਰ ਕਮਰਾ ਆ ਜਿਹੜਾ ਉਹ ਦੂਜਾ ਕਾਰਤਿਕ ਹੁਣ ਜਿਹ 'ਚ ਰਹਿੰਦੇ ਆ, ਕਾਰਤਿਕ ਅਤੇ ਇੱਕ ਮੁੰਡਾ, ਦੋ ਹੈ ਨਾ ਇੱਕ ਰੂਮ ਦੇ ਵਿੱਚ ਰਹਿੰਦੇ ਆ। ਤਾਂ ਦੂਜੇ ਮੁੰਡੇ ਨੇ ਕਿਹਾ ਵੀ ਆਪਾਂ ਨੂੰ ਰੂਮ ਦਿਖਾਉਣਾ, ਤਾਂ ਚਲੋ ਉਹਨਾਂ ਦੀ ਪ੍ਰਾਈਵੇਟ ਜੋ ਵੀ ਆ ਚਲੋ ਛੱਡੋ ਕਰੇ, ਠੀਕ ਹੈ ਜੀ। ਅਤੇ ਇਹ ਸੀਗਾ ਜੀ ਅੱਜ ਦਾ ਵਲੋਗ, ਅਤੇ ਆਈ ਹੋਪ ਤੁਹਾਨੂੰ ਅੱਜ ਦਾ ਵਲੋਗ ਥੋੜ੍ਹਾ ਜਿਹਾ ਵਧੀਆ ਲੱਗਿਆ ਹੋਊਗਾ, ਹਾਊਸ ਟੂਰ ਵਲੋਗ ਸੀਗਾ। ਚਲੋ ਆਪਣੇ ਚੈਨਲ 'ਤੇ ਵੀ ਇੱਕ ਹਾਊਸ ਟੂਰ ਵਲੋਗ ਹੋ ਗਿਆ। ਤਾਂ ਮਿਲਦੇ ਹਾਂ ਜੀ ਅਗਲੇ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਇੱਥੇ ਮੇਰਾ ਇੰਸਟਾਗ੍ਰਾਮ ਹੋਣਾ, ਉੱਥੇ ਜਾ ਕੇ ਤੁਸੀਂ ਮੈਨੂੰ ਕੁਐਸਚਨ ਪੁੱਛ ਸਕਦੇ ਹਾਂ, ਕਮੈਂਟ ਦੇ ਵਿੱਚ ਵੀ ਪੁੱਛ ਸਕਦੇ ਹਾਂ ਕੋਈ ਵੀ, ਆਪਾਂ ਜ਼ਰੂਰ ਰਿਪਲਾਈ ਕਰਾਂਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।